ਤੇ ਕੋਲ ਮਾਈ ਬੈਠੀ ਤੇ ਇੱਕ ਬੱਚੀ ਉਹਦਾ ਆਟਾ ਗੁੰਨਣ ਦੀ ਤੇ ਆਵਾਜ਼ ਵਿੱਚੋਂ ਆਈ, ਕੈਸੀ ਆਵਾਜ਼ ਆਈ, ਆਸਤਾ ਥੋੜਾ ਜਿਹਾ ਵੱਡੇ ਹੁੰਦੇ ਆ ਬਾਂਗਾ ਦੇਣ ਤੇ ਆਉਂਦਾ ਤੇ ਨਵੀਂ ਬਾਂਗਾ ਦੇਣ लगता करदा। अस्सलाम वालेकुम दोस्तों, मैं हूं आपका मेज़बान अली रज़ा। आप देख रहे हैं GNF लर्निंग यूट्यूब चैनल। आज हमारे साथ मौजूद हैं भाई अकरम साहब, ठीक है, जो मुख्तलिफ सियासतदानों की और मुख्तलिफ परिंदों की बहुत ही ज़बरदस्त कॉपी करते हैं, ठीक है। आप इनका टैलेंट देखें, ठीक है, और ये बिल्कुल मजदूरी करते हैं, ठीक है, एक नॉर्मल से पर्सन है, लेकिन इनका टैलेंट जो है इनमें कमाल का है, ठीक है। आपको अभी ये कॉपी करके दिखाएंगे। अभी हमसे पूछते हैं कि ये कौन कौन से, ठीक है, परिंदों की और किन सियासतदानों की जो है वो कॉपी कर सकते हैं, ठीक है। और अभी आपको करवा के यहाँ पे दिखाते हैं। अस्सलाम वालेकुम। वालेकुम सलाम। अकरम भाई क्या हाल चाल है? ठीक ठाक जी। अच्छा अकरम भाई, हमें बताएं कि आप कौन कौन से परिंदों की और कौन से सियासतदानों की जो है आवाज़ की कॉपी कर सकते हैं? मैं जी नवाज शरीफ, जरदारी। कौन से, यानी कि हमें परिंदे की जो कॉपी है वो अभी करके दिखाएंगे यहाँ पे। अब मैं तानू मुर्गी का बच्चा छोटा आंडे चो जो निकलदा ਤੇ ਜਵਾਨ ਬਾਂਗਾ ਹੁੰਦੀਆਂ ਤੇ ਉਹਦਾ ਸਾਰਾ ਥਰੂ ਉਹਦਾ ਜਵਾਨ ਹੋਣ ਤੇ ਤੁਹਾਨੂੰ ਦੱਸੋ ਕਿਦਾਂ ਜਵਾਨ ਹੁੰਦਾ। सही हो गया। चलिए हम एक दफ़ा स्टेप बाय स्टेप करके दिखाएं कि किस तरह, यानी कि उसकी आवाज़ जो है वो निकाल के आप दिखाते हैं। ਕਿਦਾਂ ਆਂਡਾ ਨਿਕਲ ਤੇ ਬੱਚਾ ਨਿਕਲਦਾ ਆਂਡੇ ਚੋਂ, ਕਿਦਾਂ ਜਵਾਨ ਹੁੰਦਾ। ਹੁਣ ਅੱਜ ਕੱਲ ਲਓ ਜੀ, ਪੁਰਾਣੇ ਦੌਰ ਚ ਮਾਈਆਂ 20-25 ਆਂਡੇ ਇਕੱਠੇ ਕਰਕੇ ਤੇ ਭੜੋਲੀ ਚ ਅੱਗੇ ਤੇ ਕਹਿੰਦੇ ਧਰਨਾ ਮਾਰ ਲਓ, ਧਰਨਾ ਮਲਾਉਂਦੀਆਂ ਸੀ। ਹੁਣ ਤਾਂ ਧਰਨੇ ਜਵਾਨ ਗਏ, ਸਿਆਸਤਦਾਨਾਂ ਨੇ ਧਰਨੇ ਸ਼ੁਰੂ ਕਰਤੇ। ਲਓ ਜੀ, ਉਹ ਆਂਡੇ ਰੱਖੇ ਭੜੋਲੀ 'ਚ ਰੱਖ ਕੇ ਤੇ ਉੱਥੇ ਮੁਰਗੀ ਭਾਲਤੀ ਤੇ 20-22 ਦਿਨ ਹੁਣ ਬਾਅਦ ਬੱਚੇ ਨਿਕਲਦੇ ਆ ਤੇ ਕੋਲ ਮਾਈ ਬੈਠੀ ਤੇ ਇੱਕ ਬੱਚੀ ਉਹਦਾ ਆਟਾ ਗੁੰਨਣ ਦੀ ਤੇ ਆਵਾਜ਼ ਵਿੱਚੋਂ ਆਈ, ਕੈਸੀ ਆਵਾਜ਼ ਆਈ, ਤੇ ਮਾਈ ਲਾ ਕੇ ਕਹਿੰਦੀ ਨਹੀਂ ਜੁਬਾਦਾ ਮੇਰੀ ਗੱਲ ਸੁਣੀਏ, ਦੇਖੀ ਕੋਈ ਬੱਚਾ ਨਿਕਲ ਆਇਆ। ਉਹ ਕਹਿੰਦੀ ਹਾਂ ਅੰਮੀ ਜੀ। ਉਹ ਕਹਿੰਦੀ ਮਰ ਜਿਹੜੀ ਹੱਥ ਨਾਲ ਲੈ ਸੜ ਜਾਣਗੇ। ਉਹ 2-4 ਦਿਨ ਠਹਿਰ ਕੇ ਜਿਹੜੇ 1-2 ਨਿਕਲਣੇ ਸੀ ਨਿਕਲੇ। ਕੋਈ ਇੱਦਾਂ ਦਾ ਨਿਕਲਿਆ, ਕੋਈ ਇੱਦਾਂ ਨਿਕਾਲਾ, ਕੋਈ ਮੇਰੇ ਦਾ ਗੰਜਾ। ਉਹ ਲੈ ਕੇ ਤਾਂ ਬਾਹਰ ਨਿਕਲ ਗਈ ਚੋਗਾ ਦੇਣ ਵਾਸਤੇ ਤੇ ਉਹ ਫੇਰ ਮਾਈ ਕਹਿੰਦੀ ਨਹੀਂ ਜੀ ਬਾਦਾ ਮਰ ਜਾਣੀਆਂ, ਦੇਖੀ ਬਾਹਰ ਬੱਚੇ ਗਏ ਆ, ਕੋਈ ਨੂੰ ਬਿੱਲੀ ਨਾ ਫੜ ਕੇ ਲੈ ਜਾਏ। ਉਹ ਲਿਆਉਂਦੀ ਅੰਦਰ, ਫੇਰ ਉਹ ਇੱਕ ਰਹਿ ਜਾਂਦਾ ਬਾਹਰ ਤੇ ਬਾਹਰ ਆਵਾਜ਼ਾਂ ਦੇਣ ਡਿਆ ਨਾਲੀ 'ਚ। ਵਿਚਾਰਾ ਕਮਜ਼ੋਰ ਸੀ, ਨਾਲੀ ਟੱਪ ਨਾ ਹੋਵੇ ਤੇ ਉਹ ਆਵਾਜ਼ਾਂ ਦੇਣ ਡਿਆ ਆਪਣੇ ਨਾਲ ਦੇ ਨੂੰ ਕਰਦਾ। ਤੇ ਮਾਈ ਫੇਰ ਕਹਿੰਦੀ ਨਹੀਂ ਮਰ ਜਾਣੀਆਂ, ਬਾਹਰ ਕੋਈ ਦੇਖੀ ਹੈ, ਕੋਈ ਫੜ ਕੇ ਲਿਆਈ। ਉਹ ਹੁਣ ਜਦੋਂ ਜਾ ਕੇ ਉਹ ਫੜਦੀ ਉਹਨੂੰ ਤੇ ਉਹ ਫਿਰ ਉਹ ਚੂਚੇ ਨੇ ਜਦੋਂ ਫੜ ਲਈ ਤਾਂ ਉਹਦੀ ਕਿੱਦਾਂ ਆਵਾਜ਼ ਆਉਂਦੀ ਹੈ ਜਦੋਂ ਤਵੱਜੋ ਫੜਾਈ। ਤੁਸੀਂ ਆਪੇ ਕੱਢ ਲੈਣਾ। ਇਹ ਹੁਣ ਫੜਿਆ ਗਿਆ, ਪਹਿਲੇ ਮੈਂ ਆਸਤਾ ਆਸਤਾ ਜਾਣਾ। ਉਹ ਨਾਲੀ 'ਚ ਫਿੰਡਿਆ ਕਰਦਾ। ਲਓ ਜੀ, ਉਹ ਮੁੜ ਕੇ ਆਸਤਾ ਥੋੜਾ ਜਿਹਾ ਵੱਡੇ ਹੁੰਦੇ ਆ ਬਾਂਗਾ ਦੇਣ ਤੇ ਆਉਂਦਾ ਤੇ ਨਵੀਂ ਬਾਂਗਾ ਦੇਣ ਲੱਗਦਾ ਕਰਦਾ ਤੇ ਉਹ ਚੂਚਾ ਜਦੋਂ ਨਵਾਂ ਬਾਂਗਾ ਦੇ ਫੇਰ ਕਿੱਦਾਂ ਆਵਾਜ਼ ਕੱਢਦਾ। ਤੇ ਨਾਲ ਦਾ ਗੁਆਂਢੀਆਂ ਦਾ ਮੁਰਗਾ ਕਲਗੀ ਵਾਲਾ ਕੋਠੇ ਤੇ ਬੈਠਾ, ਕਹਿੰਦਾ ਬੇਟੇ ਮੂੰਹ ਜਾਣ ਤਾਂ ਚੰਗੀ ਦੇ। ਉਹ ਕਹਿੰਦਾ ਮੈਂ ਤਾਂ ਨਵੀਆਂ ਹਜੇ ਦੇਣ ਲੱਗਾ ਜਾਣਾ, ਮੈਨੂੰ ਤਾਂ ਹਜੇ ਇੱਦਾਂ ਆਉਣਗੇ, ਤੂੰ ਦੱਸ। ਹੁਣ ਉਹ ਕਲਗੀ ਵਾਲਾ ਉਹਨੂੰ ਦੱਸਣ ਲੱਗਾ ਕਿੱਦਾਂ ਬਾਂਗਾ ਦੇ ਦੀਆਂ ਕਰਦਾ। देखा आपने भाई अकरम ने कितनी ज़बरदस्त यहाँ पे हमें यानी कि कॉपी करके दिखाई चूज़े की, ठीक है, और उसके बाद मुर्गे की, ठीक है। उम्मीद करता हूँ मेरी आज की जो वीडियो आपको पसंद आई होगी। अगर वीडियो अच्छी लगे लाइक करें, कमेंट करें, अपने दोस्तों में शेयर करें। इसी के साथ अपने मेज़बान अली रज़ा को इजाज़त दीजिए। अल्लाह हाफ़िज़।